हेलो। ददूल साहब, वाहेगुरु जी का खालसा, वाहेगुरु जी की फतेह। वाहगुरु जी का खालसा, वाहगुरु जी की फतेह। जी चढ़दी कला चो हरप्रीत सिंह बहु बेनती कर रहे हैं जी। जी हर वेले जड़ भी कला च रही दा जी। अच्छा, एक जानकारी मैं लेनी सी, शायद एक वीडियो तुहाडे तक भी पहुंची होवे। जी सरदार सुखबीर सिंह बादल किसी जगह दे उपर लेक्चर दे रहे ने, जी उहदे विच उन्होंने बकायदा हवाला दिता। वो कहिंदे वी इन्नियां सिट बनियां साडे ते जिहड़े दोष लाए गए सी, ਬਈ हाँ ਕੋਟ जी ਕਪੂਰਾ ਗੋਲੀਕਾਂਡ ਜਿਹੜਾ ਹੋਇਆ ਜਾਂ ਹੋਰ ਜਿਹੜਾ ਹੋਇਆ, ਬਈ ਬਹਿਬਲ ਕਲਾਂ ਗੋਲੀਕਾਂਡ ਹੋਇਆ ਜਾਂ ਜੋ ਬੇਅਦਬੀਆਂ ਹੋਈਆਂ, ਉਹਦੇ ਵਿੱਚ ਇਹਨਾਂ ਦਾ ਹੱਥ ਹੈ। ਉਹ जी ਕਹਿੰਦੇ 5 ਸਾਲ ਕੈਪਟਨ ਦੀ ਸਰਕਾਰ ਰਹਿ ਗਈ ਹੈ, ਉਸ ਤੋਂ ਬਾਅਦ ਜੇ ਦੇਖਿਆ ਜਾਵੇ 2 ਸਾਲ ਇਹਨਾਂ ਨੂੰ ਹੋ ਗਏ। ਕਹਿੰਦੇ ਕਿਸੇ ਚੀਜ਼ ਦੇ ਵਿੱਚ ਸਾਡਾ ਕੋਈ ਨਾ ਨਹੀਂ ਆਇਆ। ਨੰਬਰ 2, ਉਹਨਾਂ ਨੇ ਦੂਸਰੀ ਜਿਹੜੀ ਗੱਲ ਕੀਤੀ ਹੈ, ਉਹਨਾਂ ਨੇ ਗੱਲ ਇਹ ਕੀਤੀ, ਉਹ ਕਹਿੰਦੇ ਵੀ ਤੁਸੀਂ ਆ ਲੰਮੇ ਲੰਮੇ ਚੋਲਿਆਂ ਵਾਲੇ, ਕਹਿੰਦੇ ਜਿਹੜੇ ਵੇਖਣ ਨੂੰ ਸਾਡੇ ਤੋਂ ਵੀ ਵੱਡੇ ਸਿੱਖ ਲੱਗਦੇ ਨੇ, ਮੰਡ ਵਰਗੇ, ਦਾਦੂਵਾਲ ਵਰਗੇ। ਉਹ ਕਹਿੰਦੇ ਵੀ ਜੇ ਤੇ ਉਸ ਸਮੇਂ ਮੰਨ ਲਓ ਕੋਈ ਬੇਅਦਬੀ ਤੇ ਭੱਜ ਕੇ ਪਹੁੰਚਦੇ ਸੀ, ਕਹਿੰਦੇ ਹੁਣ 1 ਸਾਲ ਦੇ ਵਿੱਚ ਇੰਨੀਆਂ ਬੇਅਦਬੀਆਂ ਹੋ ਗਈਆਂ। ਉਹਨਾਂ ਨੇ ਬਕਾਇਦਾ ਜਗ੍ਹਾ ਤੇ ਨਾਮ ਗਣਾਏ ਨੇ। ਉਹ ਕਹਿੰਦੇ ਹੁਣ जी ਕਿਉਂ ਨਹੀਂ ਇੱਥੇ ਅਪੜਦੇ, ਏਜੰਸੀਆਂ ਦੇ ਫਿੱਟ ਕੀਤੇ ਹੋਏ ਬੰਦੇ ਨੇ, ਤੇ ਤੁਹਾਡੇ ਤੇ ਬਹੁਤ ਵੱਡਾ ਇਲਜ਼ਾਮ ਲਾਇਆ ਗਿਆ ਵੀ ਏਜੰਸੀਆਂ ਦੇ ਫਿੱਟ ਕੀਤੇ ਹੋਏ ਬੰਦੇ ਨੇ। ਦਾਦੂਵਾਲ ਜੀ, ਕੀ ਕਹਿਣਾ ਚਾਹੋਗੇ? जी देखो, सब तो पहली गल तो मखू जी यह है कि सरदार सुखबीर सिंह बादल पंथक मुद्दों के वल वध रहे हैं, पंथक दिख बना रहे हैं। मैं उन्होंने मुबारक दिना कि उन्होंने दाड़ा भी प्रकाश कर लिया है। श्रोमणी अकाली दल के प्रधान का वाकया ही जो स्वरूप आ देखा वो पंथक होनी चाहिए है। चलो उन्होंने दाड़ा प्रकाश किया, इस गल की मुबारक आ। पंथक मुद्दों छोया हुआ, इस गल की भी मुबारक आ। जिहड़ी हमेशा ही पंथ मंग करता रहा, पर जदों सत्ता च हुंदे रहे उदों उन्होंने इन्हां मंगां वल ख्याल नहीं दिता। 10 साल लगातार राज रहा उन्होंने पंजाब विच। उन्होंने 1984 का कतलेआम याद नहीं आया, उन्होंने सिख नौजवानों के झूठे पुलिस मुकाबले याद नहीं आए, उन्होंने बंदी सिंह अतवादी लगते रहे, उन्होंने प्रोफेसर भुल्लर दिल्ली तो पंजाब शिफ्ट करने लई कहा तां खतरनाक अतवादी लगता रहा। ये सारे मुद्दे जेड़े जो सत्ता च हुंदे सीगे ते उस वेले कोई भी पंथ दा बाणी दा मसला होवे, बाणे दा होवे, पंथ प्रचार दा होवे, तो उहदे खिलाफ ही भुगतदे रहे आ। तां ही सरदार सुखबीर सिंह बादल होणा दे राज च सिख नौजवानां दा कादर DGP समेल सैनी लगा रहा, जिहड़ा आलम उहनां दा सलाहकार रहा, अकाली दल दा मीत प्रधान रहा। सरदार जसपाल सिंह चौर सिधवान गुरदासपुर शहीद करता, दर्शन सिंह लोहारा लुधियाने शहीद करता, कमलजीत सिंह सुनाम सौदा साध खान च उन्होंने संगरूर सुनाम शहीद करता। उन्होंने राज बेअदबी हुई, इंसाफ मंगया, तो दो सिख गोलियां मार के बैबल शहीद कर दिते। उन्होंने कोट कपूरे इंसाफ मंगया, सिख प्रचारक संत महापुरशां ते डांगां ते गंदे पानी दीआं बछाड़ां, ये सारा कुछ उन्होंने राज विच होया है ना। उन्हां दे राज दे समय सारा कुछ उन्हां नूं पंथक मसले जदों भी इलैक्शन हुंदी, जदों 84 अकाल तख्त दा हमला उन्हां नूं याद आ जांदा, जदों राज सत्ता आ जांदी ते सारे पंथ दे मसले जिहड़े इकट्ठे करके झोले च पा लैंदे ते 5 साल हवा नहीं लगण दिंदे। जी हुण उन्हां ने पंथक मसलियां नूं छोहिया क्योंकि उह सत्ता च नहीं आ, अज उह सरकार च नहीं, विरोधी धिर च नहीं आ। अज उन्हां दीआं 3 सीटां ने, 3 च वी इक बसपा दी आ। सियासी जमीन पैरां थल्लों खिसक गई, कंधां च वजदे फिरदे आ ना। ते अज सरदार सुखबीर सिंह बादल मुड़ के पंथक दिख बना रहे आ, असीं एप्रीशिएट करदे आ। चलो जे उह इत्थों तुरे आ, उहनां ने पिछे जे सारी गल मैनूं पूरी कर लैण दिओ, उहनां ने पिछे जे कृपान पाउण दा वी उहनां ने दिखावा कीता, जदों गड्डी च बैठण लग्गियां कृपान डिगदी दिखा के मीडिया दे राहीं, देखो जी सुखबीर सिंह बादल दी कृपान डिगती, जदों कि उह 5 कगार पहिणदा ही नहीं आ। कृपान तो तुसी कदे देख लो, जदों सरकार बनी बनी सी कैप्टन दी तां इन्हां ने मुजहरा कीता सी चंडीगढ़, तां इन्हां दे पाणी दीआं बछाणां पईआं सी, तां उदों इन्हां दे चिट्टे कुर्ते पजामे पाए सी। हुण चिट्टे कुर्ते ते जदों पाणी पैंदा ते उह चमड़ी नाल लग जांदा, थले किते वी गात्रा नजर नहीं आया सुखबीर सिंह बादल दे। जी तो इस कारण करके मैं कहना चाहना कि चलो अज सत्ता च नहीं, पंथक मसले सोए, पंथक दिख बनाउण लई दाड़ा प्रकाश कीता, असीं मुबारक दिंदे आ। पर जिहड़ियां गल्लां उह कह रहे आ इह सिर्फ सिख संगतां नूं, पंथ पंजाब नूं गुमराह करन दीआं गल्लां ने। हुण सुखबीर सिंह बादल कहिंदा है कि साडा नां नहीं किसे सिट ने दित्ता। हुण तुसीं सिटां दे नां नहीं दित्ता ते तुसीं मैनूं मखू जी दस दिओ कि सुखबीर सिंह बादल फरीदकोट तरीक कादी भुगतदा, तरीका दी पैंदी है फरीदकोट जी।
ਵੱਡਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਚੜ੍ਹਾਈ ਕਰ ਗਿਆ, ਉਹਨਾਂ ਦੀ ਵੀ ਤਰੀਕ ਪਈ ਨਾ ਫਰੀਦਕੋਟ। ਜੇ ਕਿਸੇ ਸਿੱਟ ਨੇ, ਕਿਸੇ ਜਾਂਚ ਏਜੰਸੀ ਨੇ ਇਹਨਾਂ ਦਾ ਨਾਂ ਦਿੱਤਾ ਵਾ ਬਰਗਾੜੀ ਜਾਂ ਬੈਬਲ ਜਾਂ ਕੋਟਕਪੂਰੇ ਚ, ਤਾਂ ਹੀ ਉੱਥੇ ਤਰੀਕ ਪੈ ਰਹੀ ਆ ਨਾ ਜੀ। ਤਾਂ ਕਈ ਵਾਰੀ ਪੁੱਛ ਜੇ ਗਿੱਛ ਵਾਸਤੇ ਤਰੀਕਾਂ। ਵੀ ਬੜੀ ਬੜੀ ਸੱਦਿਆ ਜਾਂਦਾ ਹੁੰਦਾ ਆ ਅਕਸਰ ਹੀ, ਹਾਂ ਤੁਸੀਂ ਵੀ ਬੜੀਆਂ ਮਾਮਲਿਆਂ ਦੇ ਵਿੱਚ ਵੇਖਿਆ ਆ। ਆਪਾਂ ਜੇ ਇਹ ਗੱਲ ਲੈ ਲਈਏ ਬਹਿਬਲ ਕਲਾਂ ਜਾਂ ਕੋਟਕਪੂਰਾ ਗੋਲੀਕਾਂਡ, ਤੇ ਇਹਦੇ ਵਿੱਚ ਵੀ ਤੁਸੀਂ ਦੇਖਿਆ ਹੋਵੇਗਾ ਬਹੁਤ ਵਾਰੀ ਬੁਲਾਇਆ ਜਾਂਦਾ ਬਹੁਤਿਆਂ ਨੂੰ। ਹਾਂ ਤੁਸੀਂ ਦੇਖੋ, ਇਹਨਾਂ ਨੂੰ ਵੀ ਤਾਂ ਬੁਲਾਇਆ ਗਿਆ ਨਾ, ਇਹਨਾਂ ਨੂੰ ਰਜਾੜੀ ਆਪਣਾ ਕੋਟਕਪੂਰੇ ਚ ਬੁਲਾਇਆ ਗਿਆ, ਐਲ ਕੇ ਜਾਦਵ ਵਾਲੀ ਸਿੱਟ ਨੇ ਬੁਲਾਇਆ, ਤੇ ਇਹਨਾਂ ਦੇ ਜੇ ਚਾਰਜ ਸ਼ੀਟ ਚ ਕਿਤੇ ਨਾ ਆਇਆ ਤੇ ਤਾਂ ਹੀ ਕੋਰਟ ਦੇ ਵਿੱਚ ਤਰੀਕ ਪੈਂਦੀ ਆ ਨਾ। ਹੁਣ ਕੋਰਟ ਦੀ ਤਰੀਕ ਤਾਂ ਪੁਲਿਸ ਨੀ ਨਾ ਪਾਉਂਦੀ, ਉਹ ਤਾਂ ਨਾ ਸਰਕਾਰ ਪਾਉਂਦੀ, ਉਹ ਤਾਂ ਕੋਰਟ ਪਾ ਰਹੀ ਆ ਨਾ, ਅਦਾਲਤ ਪਾ ਰਹੀ ਆ। ਤੇ ਜੇ ਸੁਖਵੀਰ ਸਿੰਘ ਬਾਦਲ ਕੋਰਟ ਦੇ ਵਿੱਚ ਤਰੀਕ ਭੁਗਤਣ ਜਾ ਰਿਹਾ ਤੇ ਫਿਰ ਕਿਤੇ ਨਾ ਆਇਆ ਤੇ ਤਾਂ ਹੀ ਆ ਨਾ। ਪਰ ਉਹ ਪੰਥ ਤੇ ਪੰਜਾਬ ਨੂੰ ਗੁਮਰਾਹ ਕਰ ਰਿਹਾ ਹੈ ਕਿ ਮੇਰਾ ਕਿਸੇ ਵਰਕਰ ਦਾ ਵੀ ਨਾਂ ਨਹੀਂ ਹੈ ਅਕਾਲੀ ਦਲ ਦੇ, ਤੇ ਫਿਰ ਜੇ ਨਾਂ ਨਹੀਂ, ਪ੍ਰਧਾਨ ਦਾ ਹੀ ਨਾਂ ਆ ਗਿਆ ਤੇ ਵਰਕਰ ਦਾ ਪਿੱਛੇ ਰਹਿ ਗਿਆ। ਦੱਸੋ ਜੀ, ਸ਼੍ਰੋਮਣੀ ਅਕਾਲੀ ਦਲ ਦਾ ਸਤਿਆਨਾਸ਼ ਕਰ ਦਿੱਤਾ ਇਸ ਪਰਿਵਾਰ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਮਰਵੀਰ ਵਾਂਗੂ ਪੰਥ ਤੇ ਛਾਏ ਪਏ ਆ ਕਬਜ਼ਾ ਕਰਕੇ, ਤੇ ਅੱਜ ਕਹਿੰਦੇ ਗੁਮਰਾਹ ਕਰਦੇ ਕਿ ਸਾਡਾ ਨਾਂ ਨੀ ਕਿਤੇ, ਨਾਂ ਤਾਂ ਸਾਹਮਣੇ ਆ ਰਹੀ ਗੱਲ ਗੁਰੂ ਦੇ ਬਾਣੀ ਨੂੰ ਟਾਰਗੇਟ ਕਰਨ ਦੀ। ਇਹਨਾਂ ਨੇ ਰਾਜ ਭਾਗ ਚ ਬਾਣੀ ਨੂੰ ਟਾਰਗੇਟ ਕੀਤਾ, ਵੱਡੇ ਬਾਦਲ ਨੂੰ ਜਦੋਂ ਪੁੱਛਿਆ ਵੀ ਬਰਗਾੜੀ ਏਡੀ ਘਟਨਾ ਵਾਪਰ ਗਈ ਆ, ਮਹਾਰਾਜ ਦੇ ਸਰੂਪ ਚੋਰੀ ਹੋ ਗਏ ਆ ਤੇ ਤੁਸੀਂ, ਉਹ ਕਹਿੰਦੇ ਕੋਈ ਨੀ, ਰਾਜ ਚ ਛੋਟੀਆਂ ਮੋਟੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ, ਉਹਨਾਂ ਨੂੰ ਇਹ ਘਟਨਾ ਛੋਟੀ ਮੋਟੀ ਲੱਗਦੀ ਸੀ। ਗੁਰੂ ਸਾਹਿਬ ਦਾ ਸਰੂਪ ਚੋਰੀ ਹੋ ਜਾਏ ਤੇ ਜਿਹੜਾ ਆਪਣੇ ਆਪ ਬਣਿਆ ਪੰਥ ਦਾ ਫਖਰੇ ਕੌਮ ਆਪਦੇ ਜਥੇਦਾਰਾਂ ਤੋਂ ਵਾਰਡ ਲੈਣ ਵਾਲਾ, ਉਹ ਕਹੇ ਘਟਨਾ ਛੋਟੀ ਮੋਟੀ ਆ। ਪ੍ਰਕਾਸ਼ ਸਿੰਘ ਬਾਦਲ ਜੇ ਸੱਚਮੁੱਚ ਫਖਰੇ ਕੌਮ ਹੁੰਦਾ, ਪੰਥ ਰਤਨ ਹੁੰਦਾ, ਪੰਥ ਦਾ ਖੈਰ ਖਵਾ ਹੁੰਦਾ, ਤਾਂ ਗੁਰੂ ਸਾਹਿਬ ਦੇ ਸਰੂਪ ਬਰਗਾੜੀ ਤੋਂ ਚੋਰੀ ਹੋਏ ਸੀ, ਇਹ ਚੰਡੀਗੜ੍ਹੋਂ ਕੁਰਸੀ ਚੱਕਦਾ ਲਿਆ ਕੇ ਬਰਗਾੜੀ ਡਾਹ ਲੈਂਦਾ, ਤੇ ਮੁੱਖ ਮੰਤਰੀ ਆ ਭਾਈ, ਨਾਲੇ ਪੰਥ ਰਤਨ ਫਖਰੇ ਕੌਮ ਪੰਥ ਉੱਥੋਂ ਮਿਲਿਆ ਅਕਾਲ ਤਖ਼ਤ ਸਾਹਿਬ ਤੋਂ, ਜਿੰਨਾ ਚਿਰ ਸਰੂਪ ਨੀ ਲੱਭਦਾ ਮੈਂ ਨੀ ਜਾਣਾ ਇੱਥੋਂ, ਮੈਂ ਬੈਠਾ ਬਰਗਾੜੀ। ਤੇ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ 2 ਦਿਨਾਂ ਚ ਗੁਰੂ ਸਾਹਿਬ ਦਾ ਸਰੂਪ, 2 ਦਿਨ ਵੀ ਛੱਡੋ, 24 ਘੰਟੇ ਚ ਗੁਰੂ ਸਾਹਿਬ ਦਾ ਸਰੂਪ ਤੇ ਦੋਸ਼ੀ ਜਿਹੜੇ ਸੀ ਉਹ ਲੱਭ ਜਾਣੇ ਸੀ। ਹਾਂ, ਮੈਂ ਤੁਹਾਡੀ ਗੱਲ ਨਾਲ ਐਗਰੀ ਕਰ ਗਿਆ, ਪਰ ਜਿਹੜਾ ਇੱਕ ਉਹਨਾਂ ਨੇ ਹੋਰ ਸਵਾਲ ਸੁਖਵੀਰ ਸਿੰਘ ਬਾਦਲ ਵੱਲੋਂ ਤੁਹਾਡੇ ਤੇ ਉਠਾਇਆ ਗਿਆ ਆ, ਉਹ ਕਹਿੰਦੇ ਵੀ ਇਹ ਜੋ ਲੰਮੇ ਲੰਮੇ ਚੋਲੇ ਪਾ ਕੇ ਸਾਡੇ ਤੋਂ ਵੀ ਵੱਡੇ ਸਿੱਖ ਲੱਗਦੇ ਨੇ, ਕਹਿੰਦੇ ਜਿਹੜੀਆਂ ਹੁਣ ਬੇਅਦਬੀਆਂ ਹੋਈਆਂ ਨੇ, ਮੈਂ ਐਗਰੀ ਕਰ ਗਿਆ ਵੀ ਉਸ ਬੇਅਦਬੀਆਂ ਦੇ ਵਿੱਚ ਤੁਸੀਂ ਵੀ ਰਹੇ ਹੋ, ਕੋਟਕਪੂਰੇ ਦੇ ਵਿੱਚ ਮੈਂ ਵੀ ਉੱਥੇ ਸਾਂ, ਤੁਸੀਂ ਵੀ ਉੱਥੇ ਸੀ। ਉਹ ਕਹਿੰਦੇ ਵੀ ਜਿਹੜੀਆਂ ਹੁਣ ਆ ਉਹਨਾਂ ਬੇਅਦਬੀਆਂ ਗਣਾਈਆਂ, ਕਹਿੰਦੇ ਹੁਣ ਕੀ ਗੱਲ ਇਹਨਾਂ ਨੂੰ ਦਰਦ ਨਹੀਂ ਗਾ, ਹੁਣ ਇਹ ਕਿੱਥੇ ਨੇ ਦਾਦੂਵਾਲ ਜੀ, ਮੌਜੂਦਾ ਸਰਕਾਰ ਚ ਉਂਗਲ ਕਿਉਂ ਨਹੀਂ ਚੁੱਕਦੇ ਪਏ? ਬਹੁਤ ਵਧੀਆ ਗੱਲ ਕੀਤੀ, ਬਹੁਤ ਵਧੀਆ ਗੱਲ ਆ, ਪਰ ਮੈਂ ਪੁੱਛਣਾ ਚਾਹੁੰਦਾ ਕਿ ਸੁਖਵੀਰ ਸਿੰਘ ਬਾਦਲ ਉੱਥੇ ਗਏ ਆ, ਇਹ ਕੋਟਕ ਇਹ ਆਪਣਾ ਮਰਿੰਡੇ ਗਏ, ਅਸੀਂ ਤਾਂ ਮਰਿੰਡੇ ਗਏ ਆ ਜਿੱਥੇ ਬੇਅਦਬੀ ਕਰਨ ਵਾਲਾ ਜਿਹੜਾ ਅਸੀਂ ਫੜ ਕੇ ਲੈਂਦਾ ਸੀਗਾ ਤੇ ਮਾਨਸੇ ਜੇਲ੍ਹ ਚ ਚੜ੍ਹਾਈ ਕਰ ਗਿਆ, ਫੜ ਲਿਆ ਨਾ ਦੋਸ਼ੀ ਸਰਕਾਰ ਨੇ, ਜੇ ਦੋਸ਼ੀ ਫੜਿਆ ਗਿਆ ਫੜ ਕੇ ਲਿਆਂਦਾ ਤੇ ਜੇਲ੍ਹ ਚ ਬਿਮਾਰ ਹੋਇਆ ਤੇ ਚੜ੍ਹਾਈ ਕਰ ਗਿਆ, ਜੇ ਬੇਅਦਬੀ ਹੋਈ ਆਪਣਾ ਅੰਮ੍ਰਿਤਸਰ ਸਾਹਿਬ ਤੇ ਮੌਕੇ ਤੇ ਸੋਧਤਾ ਜਿਹਨੇ ਦਰਬਾਰ ਸਾਹਿਬ ਕੀਤੀ ਸੀਗੀ ਬੇਅਦਬੀ ਸੰਗਤਾਂ ਨੇ, ਸੋ ਜਿਸ ਜਗ੍ਹਾ ਤੇ ਵੀ ਬੇਅਦਬੀ ਦੀ ਘਟਨਾ ਵਾਪਰੀ ਅਸੀਂ ਤਾਂ ਉੱਥੇ ਗਏ ਆ ਨਾ, ਅਸੀਂ ਤਾਂ ਉੱਥੇ ਗਏ ਆ ਨਾ, ਅਸੀਂ ਤਾਂ ਹਰ ਮਸਲੇ ਤੇ ਗਏ ਆ, ਹਰ ਮਸਲੇ ਤੇ ਬੋਲੇ ਆ, ਹਰ ਮਸਲੇ ਤੇ ਗਏ ਆ। ਇਸ ਸੰਬੰਧ ਮੁੱਖ ਮੰਤਰੀ ਪੰਜਾਬ ਨੂੰ ਮੰਗ ਪੱਤਰ ਵੀ ਦਿੱਤਾ, ਜਾ ਕੇ ਬਹਿ ਕੇ ਗੱਲ ਵੀ ਕੀਤੀ ਆ ਕਿ ਜਿਹੜੇ ਬੇਅਦਬੀ ਦੇ ਦੋਸ਼ੀ ਇਹਨਾਂ ਤੇ UAPA ਐਕਟ ਲਾਇਆ ਜਾਵੇ, ਇਹਨਾਂ ਦੇ ਜਿਹੜੀ ਧਾਰਾ 295 ਏ ਆ ਇਹਦੇ ਤੇ ਇਹਦੇ ਇਹਦੀ ਸਜ਼ਾ ਵਧਾਈ ਜਾਵੇ। ਮੈਂ ਉਸ ਤਰ੍ਹਾਂ ਇੱਕ ਸਵਾਲ ਕਰਦਾ ਵਾਂ, ਜਦੋਂ ਦੇਖੋ ਮੈਂ ਕਿਸੇ ਦਾ ਪੱਖਪਾਤ ਨਹੀਂ ਕਰਦਾ, ਨਾ ਮੌਜੂਦਾ ਸਰਕਾਰ ਦੇ ਵਿਰੋਧ ਚ ਨਾ ਬਾਦਲਾਂ ਦੇ ਹੱਕ ਦੇ ਵਿੱਚ ਆ, ਜਦੋਂ ਤੇ ਬਾਦਲਾਂ ਦੇ ਰਾਜ ਚ ਬੇਅਦਬੀ ਹੁੰਦੀ ਸੀ ਆਪਾਂ ਸਿੱਧਾ ਸਰਕਾਰ ਨੂੰ ਟਾਰਗੇਟ ਕਰਦੇ ਸੋ, ਮੈਂ ਕਹਿੰਦਾ ਵਿੱਚੇ ਮੈਂ ਵਿੱਚੇ ਤੁਸੀਂ, ਪਰ ਜਦੋਂ ਹੁਣ ਬੇਅਦਬੀਆਂ ਹੁੰਦੀਆਂ ਨੇ ਸੀ ਪਰਸਨ ਨੂੰ ਬਲੇਮ ਕਰਦੇ ਆ, ਅਸੀਂ ਸਰਕਾਰ ਨੂੰ ਕਿਉਂ ਨਹੀਂ ਕਰਦੇ ਪਏ? ਹੁਣ ਫਰਕ ਇਹ ਹੁੰਦਾ ਵਾ ਮਖੂ ਜੀ, ਫਰਕ ਇਹ ਹੁੰਦਾ ਕਿ ਜਿਹੜੀਆਂ ਗੈਰ ਪੰਥਕ ਸਰਕਾਰਾਂ ਨੇ ਨਾ ਉਹਨਾਂ ਤੋਂ ਬਹੁਤੀਆਂ ਉਮੀਦਾਂ ਨਹੀਂ ਆ, ਆਪਣਿਆਂ ਤੇ ਜ਼ਿਆਦਾ ਰੋਸ ਹੁੰਦਾ, ਜਿਹੜੇ ਕਹਿੰਦੇ ਪੰਥ ਦੀ ਸਰਕਾਰ ਉਹਨਾਂ ਤੇ ਰੋਸ ਹੁੰਦਾ ਕਿ ਪੰਥ ਦਾ ਰਾਜ ਹੋਵੇ, ਕਹਿੰਦੇ ਪੰਥ ਦਾ ਰਾਜ ਆ, ਉਹਨਾਂ ਦੇ ਰਾਜ ਚ ਬੇਅਦਬੀ ਹੋਵੇ, ਉਹਨਾਂ ਦੇ ਰਾਜ ਚ ਗੁਰੂ ਦਾ ਕੋਈ ਲਿਬਾਸ ਧਾਰੇ ਤੇ ਉਹ ਮਾਫ਼ੀਨਾਮਾ ਦੇ ਦੇਣ ਤੇ ਉਹ ਕੇਸ ਵਾਪਸ ਲੈ ਲੈਣ, ਆਪਣਿਆਂ ਤੇ ਰੋਸ ਜ਼ਿਆਦਾ ਹੁੰਦਾ, ਗੈਰਾਂ ਦੇ ਉੱਤੇ ਤਾਂ ਰੋਸ ਓਨਾ ਨਹੀਂ ਹੁੰਦਾ ਜਿੰਨਾ ਆਪਣਿਆਂ ਤੇ ਹੁੰਦਾ। ਉਹ ਕਹਿੰਦੇ ਨੇ ਕਿ ਅਕਾਲੀ ਦਲ ਪ੍ਰਤੀ ਤਾਂ ਲੱਗਦਾ ਵੀ ਆਪਣਾ ਤਾਂ ਹੈ ਅਜੇ ਵੀ ਅੰਦਰ। ਹਾਂ ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਦਿਲੋਂ ਨਾਲ ਆ, ਦਿਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਆ, ਸਾਡੀਆਂ ਕੌਮ ਦੀਆਂ ਸੰਸਥਾਵਾਂ ਨੇ, ਅਸੀਂ ਚਾਹੁੰਦੇ ਹਾਂ ਕਿ ਇਹਨਾਂ ਤੋਂ ਬਾਦਲ ਪਰਿਵਾਰ ਦੀ ਸਦਰ ਛਾਇਆ ਪਾਸੇ ਹੋਵੇ ਤੇ ਸਰਵਾਈਵ ਹੋਣ,
ਇਹ ਪੰਥ ਦੀਆਂ ਜਮਾਤਾਂ, ਮੈਂ ਅੱਜ ਤੱਕ ਕਦੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ਼ ਨਹੀਂ ਬੋਲਿਆ, ਕਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ਼ ਨਹੀਂ ਬੋਲਿਆ, ਮੌਜੂਦਾ ਪ੍ਰਬੰਧਕੀ ਢਾਂਚੇ ਦੇ ਖਿਲਾਫ਼ ਹਾਂ। ਜੇ ਮੌਜੂਦਾ ਪ੍ਰਬੰਧਕੀ ਢਾਂਚਾ ਜਿਹੜਾ ਇਹਨਾਂ ਸੰਸਥਾਵਾਂ ਨੂੰ ਨਿਘਾਰ ਤੱਕ ਲੈ ਗਿਆ, ਜੇਕਰ ਇਹ ਮੌਜੂਦਾ ਪ੍ਰਬੰਧਕੀ ਢਾਂਚਾ ਪਾਸੇ ਕਰ ਦਿਓ, ਸਾਡੀਆਂ ਸੰਸਥਾਵਾਂ ਸਰਵਾਈਵ ਹੋਣ, ਪੰਥ ਦੀ ਗੱਲ ਕਰਨ, ਕੌਮ ਦੀ ਗੱਲ ਕਰਨ, ਇਹਨਾਂ ਨੂੰ ਪੰਥ ਤੇ ਕੌਮ ਦੀ ਗੱਲ ਇਹ ਬਾਦਲ ਪਰਿਵਾਰ ਨਹੀਂ ਕਰਨ ਦਿੰਦਾ, ਅੱਜ ਗੱਲ ਇਹ ਏਜੰਸੀਆਂ ਦੀ ਕਰਦੇ ਆ। ਹੁਣ ਸਾਨੂੰ ਤਾਂ ਪਤਾ ਨੀ ਏਜੰਸੀਆਂ ਕੀ ਹੁੰਦੀਆਂ, ਤਾਂ ਸੁਖਬੀਰ ਸਿੰਘ ਬਾਦਲ ਹੀ ਦੱਸ ਸਕਦਾ। ਅਸੀਂ ਤਾਂ ਜਿਹੜੀਆਂ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਜਾਂ ਇਹਨਾਂ ਦੇ ਰਾਜ ਚ ਜਿਹੜੀਆਂ ਪੰਥ ਤੇ ਪੰਜਾਬ ਵਿਰੋਧੀ ਗੱਲਾਂ ਹੋਈਆਂ ਉਹਨਾਂ ਨੂੰ ਨੰਗਾ ਕੀਤਾ, ਜੇ ਉਹ ਨੰਗਾ ਕਰਨਾ ਏਜੰਸੀਆਂ ਦਾ ਕੰਮ ਆ ਤੇ ਹਾਂ ਉਹ ਏਜੰਸੀਆਂ ਦਾ ਪੰਥ ਹੀ ਹੋ ਸਕਦੀਆਂ, ਪੰਥ ਤੇ ਅਸੀਂ ਪੰਥ ਦੇ ਸੇਵਾਦਾਰ ਹਾਂ, ਪੰਥਕ ਏਜੰਸੀਆਂ ਦੇ ਅਸੀਂ ਜਿਹੜੇ ਆ ਅਸੀਂ ਬੰਦੇ ਆ, ਪੰਥਕ ਏਜੰਸੀਆਂ ਦੇ ਬੰਦੇ ਆ, ਜਿਹੜੀਆਂ ਏਜੰਸੀਆਂ ਦਾ ਜੇਕਰ ਇਹ ਕਰਦੇ ਜਾਂ ਤਾਂ ਨਾਂ ਲੈਣ ਵੀ ਕਿਹੜੀ ਏਜੰਸੀ ਆ ਜਾਂ ਕਿਹੜੀ ਏਜੰਸੀ ਤੋਂ ਅਸੀਂ ਤਨਖਾਹ ਲੈਨੇ ਆ ਜਾਂ ਕਿਹੜੀ ਏਜੰਸੀ ਤੋਂ ਅਸੀਂ ਬੈਨੀਫਿਟ ਲੈਨੇ ਆ, ਨਾਂ ਲਵੇ ਸੁਖਬੀਰ ਸਿੰਘ ਬਾਦਲ, ਇਹਨੂੰ ਤਾਂ ਏਜੰਸੀਆਂ ਦਾ ਪਤਾ, ਸਾਨੂੰ ਤਾਂ ਏਜੰਸੀਆਂ ਦਾ ਨੀ ਪਤਾ। ਪਹਿਲਾਂ ਇਹ ISI ਕਹਿੰਦਾ ਸੀਗਾ, ਇਹ ISI ਤੋਂ ਝੂਠਾ ਨਿਕਲਿਆ ਵਿਧਾਨ ਸਭਾ ਦੇ ਵਿੱਚ, ਇਹਨੂੰ ਝੂਠਾ ਕਰਾਰ ਦਿੱਤਾ। ਜ਼ਰੂਰੀ ਨਹੀਂ ਕਈ ਵਾਰੀ ਬੈਨੀਫਿਟਸ ਲੈਣੇ ਜਿਹੜੇ ਨੇ ਉਹ ਵੀ ਤੇ ਕਿਤੇ ਨਾ ਕਿਤੇ ਵਿੱਚ ਸ਼ਾਮਿਲ ਹੋ ਜਾਂਦੇ ਆ ਨਾ। ਤਾਂਹੀ ਮੈਂ ਕਹਿ ਰਿਹਾ ਨਾ ਵੀ ਕਿਹਦੇ ਤੋਂ ਬੈਨੀਫਿਟ ਲਏ, ਕਿਹਦੇ ਤੋਂ ਸਰ ਜਿਹੜਾ ਹੈਗਾ ਪੈਨਸ਼ਨ ਲਈ ਆ, ਤਨਖਾਹ ਲਈ ਆ, ਦੱਸੇ ਨਾ ਸੁਖਬੀਰ ਸਿੰਘ ਬਾਦਲ। ਇਹ ਤਾਂ ਸਰਕਾਰ ਚ ਰਿਹਾ, ਇਹ ਤਾਂ ਕੇਂਦਰ ਚ ਭਾਈਵਾਰ ਰਿਹਾ, ਇੱਥੇ ਰਿਹਾ। ਦੇਖੋ ਪਹਿਲਾਂ ISI ਕਹਿੰਦਾ ਸੀ, ਫਿਰ ਇਹ ਕਾਂਗਰਸ ਦੀ BT ਕਹਿਣ ਲੱਗਾ, ਹੁਣ ਇਹ RSS ਤੇ BJP ਦੀ BT ਕਹਿੰਦਾ। ਸਰਕਾਰਾਂ ਇਹਨਾਂ ਨੇ ਹੰਢਾਈਆਂ ਪੰਜਾਬ ਚ ਵੀ ਤੇ ਕੇਂਦਰ ਚ ਵੀ, ਅਲਾਇੰਸ ਇਹਨਾਂ ਦਾ, ਅੱਜ ਵੀ ਇਹ ਤਰਲੇ ਲੈ ਰਹੇ ਆ ਅਲਾਇੰਸ ਕਰਨ ਵਾਸਤੇ, ਸੀਟਾਂ ਦਾ ਵਾਧਾ ਘਾਟਾ ਚੱਲ ਰਿਹਾ ਵਾ, ਜਿੱਦਣ ਹੋ ਗਿਆ ਉਦਣ ਤੁਸੀਂ ਇੱਥੇ ਆ, ਮੈਂ ਵੀ ਇੱਥੇ ਆ, ਮਖੂ ਜੀ ਸੁਖਬੀਰ ਸਿੰਘ ਬਾਦਲ ਦਾ ਉਹਨਾਂ ਨਾਲ ਅਲਾਇੰਸ ਹੋਣਾ ਵਾ, ਤੁਸੀਂ ਦੇਖਣਾ ਵਾ ਸੀਟਾਂ ਦਾ ਵਾਧਾ ਘਾਟਾ ਚੱਲ ਰਿਹਾ, ਉਹ ਵੱਧ ਮੰਗਦੇ ਘੱਟ ਦਿੰਦੇ ਆ, ਜਿੱਦਣ ਇਹਨਾਂ ਦਾ ਹੋ ਗਿਆ ਕਿਤੇ ਉਹ ਤੁਸੀਂ ਦੇਖਣਾ, ਉਦਣ ਸਾਰਾ ਕੁਛ ਹੀ ਪਤਾ ਨੀ ਕਿਹੜਾ ਸ਼ੈਂਪੂ ਲਾਉਣਾ ਜਾਂ ਕਿਹੜਾ ਸਾਬਣ ਲਾਉਣਾ ਵਾ, ਜਿੱਦਾਂ ਇਹ ਪਹਿਲਾਂ ਲਾਉਂਦੇ ਸੀ ਜਿਹੜੇ ਬੰਦੇ ਨੂੰ ਇਹ ਗਦਾਰ ਕਹਿੰਦੇ ਹੁੰਦੇ ਸੀ, ਦੂਜੀ ਪਾਰਟੀ ਜਦੋਂ ਰਾਤ ਨੂੰ ਉਹਨੂੰ ਆਪਣੀ ਪਾਰਟੀ ਚ ਸ਼ਾਮਿਲ ਕਰ ਲਿਆ ਤੇ ਸਵੇਰ ਨੂੰ ਉਹ ਪੰਥਕ ਹੋ ਜਾਂਦਾ ਸੀਗਾ। ਮੈਂ ਤਾਂ ਉਦੋਂ ਦੇਖਿਆ ਜਦੋਂ ਕਾਂਗਰਸ ਦਾ MLA ਮੋਗੇ ਜੋਗਿੰਦਰਪਾਲ ਜੈਨ ਕਾਂਗਰਸ ਛੱਡ ਕੇ ਇੱਧਰ ਇਹਨਾਂ ਅਕਾਲੀ ਦਲ ਜੁਆਇਨ ਕਰ ਲਿਆ ਤੇ ਉੱਥੇ ਬਾਈ ਇਲੈਕਸ਼ਨ ਹੋਈ, ਤੇ ਮੇਰੇ ਉੱਥੇ ਖੁਖਰਾਣਾ ਪਿੰਡ ਦੀ ਦਾਣਾ ਮੰਡੀ ਚ ਧਾਰਮਿਕ ਦੀਵਾਨ ਅੰਮ੍ਰਿਤ ਸੰਚਾਰ ਸੀ, ਮੈਂ ਉੱਥੇ ਜਾ ਰਿਹਾ ਤੇ ਸੁਖਬੀਰ ਸਿੰਘ ਬਾਦਲ ਪਹੁੰਚੇ ਟੰਗ ਕੇ ਤੇ ਪਿੰਡਾਂ ਚ ਵੋਟਾਂ ਮੰਗ ਰਿਹਾ ਸੀ ਬਾਈ ਇਲੈਕਸ਼ਨ ਚ, ਆਖੇ ਜਥੇਦਾਰ ਜੋਗਿੰਦਰਪਾਲ ਜੈਨ ਨੂੰ ਵੋਟਾਂ ਦਿਓ। ਅੱਛਾ, ਤੇ ਜੋਗਿੰਦਰਪਾਲ ਜੈਨ ਪਤਾ ਨੀ ਜਥੇਦਾਰ ਕਦੋਂ ਬਣ ਗਿਆ। ਹੁਣ ਜਿਹੜਾ ਕਾਂਗਰਸ ਦਾ ਸੀਗਾ, ਕਾਂਗਰਸ ਦੇ ਵਿੱਚ ਉਹਦੇ ਤੇ ਕਰਪਸ਼ਨ ਦੇ ਜਾਂ ਪਤਾ ਨੀ ਕੋਈ ਭ੍ਰਿਸ਼ਟਾਚਾਰ ਦੇ ਜਾਂ ਕਾਹਦਾ ਇਲਜ਼ਾਮ ਲੱਗਿਆ ਉਹਦੇ ਤੇ ਉਹਨੇ ਛੱਡ ਕੇ ਕਾਂਗਰਸ ਇਹਨਾਂ ਨੇ ਇੱਧਰ ਲੈ ਲਿਆ ਉਹਨੂੰ, ਕਿਉਂਕਿ ਉਧਰੋਂ ਛਡਾਲੀ ਵੀ ਨਹੀਂ ਤਾਂ ਤੈਨੂੰ ਅੰਦਰ ਕਰਾਂਗੇ। ਤੇ ਫਿਰ ਬਾਈ ਇਲੈਕਸ਼ਨ ਹੋਈ ਤੇ ਬਾਈ ਇਲੈਕਸ਼ਨ ਸੁਖਬੀਰ ਸਿੰਘ ਬਾਦਲ ਉਹਦੇ ਲਈ ਵੋਟਾਂ ਮੰਗ ਰਿਹਾ, ਜਥੇਦਾਰ ਜੋਗਿੰਦਰਪਾਲ ਜੈਨ ਤੇ ਮੈਂ ਉੱਥੇ ਅਨਾਜ ਮੰਡੀ ਚ ਸਮਾਗਮ ਚ ਮੈਂ ਬੋਲਿਆ, ਮੈਂ ਕਿਹਾ ਸਾਧ ਸੰਗਤ ਜੀ ਮੈਨੂੰ ਦੱਸ ਦਿਓ ਵੀ ਆ ਜੋਗਿੰਦਰਪਾਲ ਜੈਨ ਨੂੰ ਕਿਹੜਾ ਸ਼ੈਂਪੂ ਲਾਇਆ ਤੇ ਕਿਹੜਾ ਸਾਬਣ ਲਾਇਆ ਕਿ ਅੱਜ ਇਹ ਪੰਥਕ ਬਣ ਗਿਆ ਤੇ ਨਾਲੇ ਜਥੇਦਾਰ ਬਣ ਗਿਆ, ਸਿਰ ਤੇ ਵਾਲ ਕੋਈ ਨੀ ਇਹਦੇ, ਸਿਰ ਤੋਂ ਗੰਜਾ ਵਾ ਦੇ ਕਹਿੰਦੇ ਜਥੇਦਾਰ ਜੋਗਿੰਦਰਪਾਲ ਜੈਨ ਨੂੰ ਵੋਟਾਂ। ਬਸ ਇਸ ਕਾਰਨ ਕਰਕੇ ਮੈਂ ਕਹਿਣਾ ਚਾਹੁੰਦਾ ਮਖੂ ਜੀ ਤੁਸੀਂ ਵੀ ਇੱਥੇ, ਮੈਂ ਵੀ ਇੱਥੇ ਆ, ਜਿਨ੍ਹਾਂ ਨੂੰ ਇਹ ਜੋ ਕੁਛ ਕਹਿ ਰਹੇ ਆ ਸਿਰਫ ਆਪਣਾ ਦਬਾਅ ਬਣਾ ਰਹੇ, ਪ੍ਰਭਾਵ ਬਣਾ ਰਹੇ ਆ ਉਹਨਾਂ ਨਾਲ ਅਲਾਇੰਸ ਕਰਨ ਵਾਸਤੇ, ਇਹਨਾਂ ਨੂੰ ਕੋਈ ਪੰਥ ਨਾਲ ਨਹੀਂ, ਪੰਜਾਬ ਨਾਲ ਨਹੀਂ, ਪੰਥ ਦੀਆਂ ਭਾਵਨਾਵਾਂ ਨਾਲ ਸਰੋਕਾਰ ਨਹੀਂ। ਤਾਂ ਹੀ ਇਹ ਗੁਰੂ ਦੇ ਬਾਣੇ ਨੂੰ ਟਾਰਗੇਟ ਕਰਦੇ ਆ, ਬਾਣੀ ਨੂੰ ਟਾਰਗੇਟ ਕਰਦੇ ਆ, ਗੁਰੂ ਦੀ ਬਾਣੀ ਬਾਣੇ ਦੇ ਪ੍ਰਚਾਰ ਕਰਨ ਵਾਲਿਆਂ ਨੂੰ। ਮੈਨੂੰ ਤੁਸੀਂ ਦੱਸੋ ਮਖੂ ਜੀ, ਮੈਂ ਗੁਨਾਹ ਕੀ ਕੀਤਾ ਸੀ? 10 ਸਾਲ ਇਹਨਾਂ ਦਾ ਰਾਜ ਰਿਹਾ, ਅਸੀਂ ਤਾਂ ਸਰਸੇ ਵਾਲੇ ਦੇ ਖਿਲਾਫ਼, ਉਹਦੀਆਂ ਕ੍ਰੀਤੀਆਂ ਖਿਲਾਫ਼ ਬੋਲਦੇ ਸੀਗੇ, ਸੰਗਤਾਂ ਨੂੰ ਸੁਚੇਤ ਕਰਦੇ ਸੀ, ਜੋ ਬੋਲਦੇ ਸੀ। ਅੱਜ ਤੁਹਾਡੇ ਸਾਹਮਣੇ ਰਿਜ਼ਲਟ ਆ ਗਿਆ ਵੀ ਉਹਨਾਂ ਕਤਲਾਂ ਤੇ ਕੁਕਰਮਾਂ ਚੋਂ ਜੇਲ੍ਹ ਚ ਆ, ਜੇਲ੍ਹ ਦੀਆਂ ਸਲਾਖਾਂ ਪਿੱਛੇ ਆ, ਤੇ ਇਹ ਮੈਨੂੰ ਫੜ ਕੇ ਜੇਲ੍ਹ ਚ ਡੱਕ ਦਿੰਦੇ ਸੀ। ਇਹਨਾਂ ਦੇ ਅੰਮ੍ਰਿਤ ਸੰਚਾਰਾਂ ਤੇ ਪਾਬੰਦੀ ਲਾਈ, ਜਿਉਂ ਕੋਟ ਫਤਿਹ ਤੋਂ ਕੰਮ ਸ਼ੁਰੂ ਹੋਇਆ, ਬਾਜਾ ਖਾਨਾ, ਫਿਰ ਆ ਭੀਖੀ, ਕਿੰਨੇ ਥਾਵਾਂ ਤੇ ਭੀਖੀ ਚ ਮੈਨੂੰ ਤਾਂ ਬਠਿੰਡੇ ਕੋਟ ਸ਼ਮੀਰ ਗੁਰਦੁਆਰੇ ਗ੍ਰਿਫ਼ਤਾਰ ਕਰ ਲਿਆ, ਤੇ ਉੱਥੇ 5 ਪਿਆਰੇ ਅੰਮ੍ਰਿਤ ਸੰਚਾਰ ਕਰਨ ਗਏ ਭੀਖੀ, ਤੇ ਉਹਨਾਂ ਨਾਲ ਵੀ ਹੱਥੋਂ ਬਾਈ ਹੋਈ ਇਹਨਾਂ ਦੀ ਪੁਲਿਸ ਉੱਥੇ, ਤੇ ਉੱਥੇ ਸੈਂਕੜੇ ਸਿੰਘਾਂ ਨੂੰ ਫੜ ਕੇ ਇਹਨਾਂ ਨੇ ਬਠਿੰਡੇ ਜੇਲ੍ਹ ਚ ਬੰਦ ਕਰਤਾ, ਤੇ 307 ਦਾ ਮੁਕਦਮਾ ਮੇਰੇ ਤੇ। ਪਹਿਲਾਂ ਮੈਨੂੰ ਨੀ ਸ਼ਾਮਿਲ ਕੀਤਾ, ਜਦੋਂ ਆ ਹਰਿਆਣਾ ਕਮੇਟੀ ਬਣੀ ਆ ਉਦੋਂ ਮੈਨੂੰ ਗ੍ਰਿਫ਼ਤਾਰ ਕਰਕੇ ਰੋਸ ਵਿੱਚ ਜਿੱਥੇ ਹੋਰ ਮੁਕਦਮੇ ਪਾਏ ਉਹ ਭੀਖੀ ਚ ਵੀ, ਉਹਦੇ ਚ 307 ਚ ਮੈਨੂੰ ਸ਼ਾਮਿਲ ਕਰਤਾ। ਫਿਰ ਮੈਂ 2018 ਦੇ ਵਿੱਚ ਬਰੀ ਹੋਇਆ ਬਕਾਇਦਾ ਕੋਰਟ ਦੇ ਵਿੱਚ ਉਹ ਕੇਸ ਝਗੜ ਕੇ,
जी मैनू दसो भी साडा ना तो वट का रौला ना जमीन का रौला सुखबीर सिंह बादल ना वो एक अमीर सरमाएदार सिख है मैं एक गरीब सिख हाँ मेरा किड़ा वे कोई जमीन का रौला वा पंथक मसला सी सरसे वाले के खिलाफ लड़ते वोटा लैन लादल मदद करते ही अज यह हालात इन्हों के बने कि अब सियासी जमीन पैर थलों खिसक गई है कंधा च वजते फिर दादू वाल करता है इनू इनू ए दसे कि बेदबी आले थां ते जाके इन्हे इंसाफ मंगिया बंदी सिंघां दी रिहाई मंग रहे हां गाना गाया सी तुसी कहंदे भी मंगी ते बड़ी वायरल होई हो मैं तां पहला कह चुका ना जो राज भुलरतवादी कागजा च जथेदार वारा साहब अज भी खबर सोशल मीडिया से घूमदिया तुसी भी देखी होनी अज बंदी सिंह बन गए असि तो बंदी सिंह हमेशा लड़ रहे हैं उन्होंने वास्ते साडे लई तां हमेशा बंदी सिंह सीगे कौम दे पर इन्हां लई तां पहला अतवादी सी जी हुण इहदा च सत्ता नहीं हुण बंदी सिंह जिदण इह सत्ता जाके अलायंस हो गया मैनूं तुसी भी इत्थे मैं भी इत्थे हां बाखू जी जे इना दे मुंह च घुंगणियां ना पईयां तां तुसी मैनूं फड़ लिओ जी बिल्कुल जी सवाल कर लिओ मैनूं जी दिल दीआं गहराईआं तों दादोवाल जी धन्नवाद दीआं समें दीआं घड़ियां इजाजत नहीं दिंदीआं जरूर कोई होर मन दे विच सवाल आया तां तुहाडे नाल जरूर गलबात करांगे वाहिगुरु जी का खालसा जी वाहिगुरु जी का खालसा वाहिगुरु जी की फतह